ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਸਿਦਕ ਡੇਅਰੀ ਫਾਰਮਿੰਗ ਦੇ ਵਿੱਚ। ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਮੱਲੀਆਂ ਖੁਰਦ, ਇਹ ਪਿੰਡ ਜਲੰਧਰ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਸ਼ਾਹਕੋਟ ਪੈਂਦੀ ਹੈ, ਇਹ ਨੇੜੇ ਨਕੋਦਰ ਦੇ ਬਿਲਕੁਲ ਰਹਿ ਜਾਂਦਾ। ਮਦਨ ਲਾਲ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ, ਦੱਸੋ ਤੇ ਬਾਈ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ, ਨਾ ਕਾਫੀ ਹੁੰਦੇ ਦੱਸੋ, ਤੇ ਇੱਥੋਂ ਵੀ ਬਹੁਤ ਸਾਰੇ ਵਪਾਰ ਵਾਲੇ ਵੀਰ ਪਸ਼ੂ ਲਿਜਾਂਦੇ ਆ ਖਰੀਦ ਕੇ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਟੋਟਲ 7 ਨਾਗ ਤੁਹਾਨੂੰ ਦਿਖਾਉਣੇ ਆ, ਬਹੁਤੀਆਂ ਗਾਵਾਂ ਇਹਦੇ 'ਚ ਸੂਈਆਂ ਸਵਾਈਆਂ ਤੁਹਾਨੂੰ ਅੱਜ ਦਿਖਾਊਂਗਾ। 2 ਨਾਗ ਇਹਨਾਂ ਦੇ ਵਿੱਚੋਂ ਵੀ ਜਿਹੜੇ ਆ ਸੈਂਟਰ ਵਾਲੇ ਤੁਸੀਂ ਦੇਖ ਰਹੇ ਹੋ, ਇਹ ਵਿਕਰੀ ਵਾਸਤੇ ਹੈ। ਸੋ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਨਾਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰ ਸਕਦੇ ਹੋ, ਆ ਕੇ ਦੇਖਣਾ ਤੁਹਾਡਾ ਹੱਕ ਹੈ, ਰੇਟ ਵੀਡੀਓ 'ਚ ਹੀ ਹੋਣਗੇ, ਪਸ਼ੂ ਪਾਸ ਤੁਸੀਂ ਕਰਨਾ। ਆਓ ਸ਼ੁਰੂਆਤ ਕਰਦੇ ਹਾਂ। ਦੱਸੋ ਪਹਿਲੇ ਨੰਬਰ 'ਤੇ ਇੱਕ ਬੜੀ ਨਰੋਈ ਵੈੜ ਜਿਹੜੀ ਉਹ ਖੜੀ ਹੈ, ਇਹਦੇ ਬਾਰੇ ਜਾਣਕਾਰੀ ਲਵਾਂਗੇ। ਇੱਕ ਗੱਲ ਦੱਸ ਦਿੰਦਾ ਵੀ ਹੁਣੇ ਹੀ ਗੱਡੀ ਤੋਂ ਉਤਾਰੀ ਹੈ, ਫਾਰਮ 'ਚੋਂ ਆਈ ਹੈ, ਭਾਈ ਦੀ ਨੱਸਦੀ ਹੈ, ਤੋਰ ਕੇ ਦਿਖਾਉਣਾ ਇਹਨੂੰ ਮੁਸ਼ਕਲ ਹੈ। ਸੋ ਇੱਕ ਅੱਧਾ ਦਿਨ ਹਜੇ ਲਊਗੀ ਰੱਸਿਆਂ ਨਾਲ ਤੁਰਨ 'ਤੇ, ਪਰ ਤੁਹਾਨੂੰ ਇਹਦੀ ਖੜਨੀ ਖੁੜਨੀ ਅਤੇ ਢਾਂਚਾ ਸਾਰਾ ਦਿਖਾ ਦਿਆਂਗੇ। ਮਿਲਦੇ ਹਾਂ ਬਾਈ ਨੂੰ। ਵਿਨੇ ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਵਿਨੇ ਅੱਜ 7 ਨਾਗ ਦਿਖਾ ਰਹੇ ਆਪਾਂ। ਹਾਂਜੀ ਭਾਜੀ। ਪਹਿਲੇ ਨੰਬਰ 'ਤੇ ਜਿਹੜੀ ਵੈੜ, ਕਿੰਨਵਾਂ ਸੂ ਹੈ ਇਹ? ਭਾਜੀ ਪਹਿਲਾ ਸੂਆ ਸੋਣੀ ਵੈੜ। ਦੰਦੋ ਕਿਵੇਂ ਹੋਊਗੀ ਇਹ? ਦੰਦੋ ਬਾਈ ਦੋਂਦੀ ਹੋਣੀ ਆ। ਠੀਕ ਹੈ, ਦੋਂਦੀ ਹੋਊਗੀ। ਠੀਕ ਹੈ, ਕਿੰਨੇ ਕੁ ਦਿਨ ਲਊਗੀ ਇਹ ਸੂਣ? ਟਾਈਮ ਬਾਈ ਇਹਦੇ 25 ਤੋਂ 20 ਮਹੀਨੇ ਦੇ ਵਿੱਚ ਪਏ ਆ ਟਾਈਮ। ਠੀਕ ਹੈ, ਜਾਨੀ ਲਗਭਗ 1 ਮਹੀਨੇ ਵੇਚਦੀ ਹੈ, ਬੱਚੇ ਨੂੰ ਜਨਮ ਦੇ ਦੂ। ਹਾਂਜੀ। ਕੀ ਰੇਟ ਰਹਿਣਾ ਇਹਦਾ ਵੀਰੇ? ਰੇਟ ਬਾਈ ਇਹ ਵੈੜ ਆਪਾਂ 85,000 ਦੀ ਦੇ ਦਾਂਗੇ ਜੀ। ਇਸ ਨੂੰ 85 ਦੀ ਜੈਸਾ? ਹਾਂਜੀ। ਅੱਛਾ, ਹੁਣ ਜਿਹੜੇ ਭਰਾ ਵੇਖ ਰਹੇ ਉਹਨਾਂ ਨੂੰ ਇਹ ਲੱਗਣਾ ਵੀ ਐਡੀ ਸੋਹਣੀ ਵੈੜ ਤੇ ਰੇਟ ਸਿਰਫ ਹੀ 85,000। ਹਾਂਜੀ ਭਾਜੀ। ਕੀ ਚੱਕਰ ਹੈ ਰੇਟ ਇਹਦਾ ਘੱਟ ਰੱਖਣ ਦੇ ਵਿੱਚ? ਚੱਕਰ ਭਾਜੀ 3 ਥਣੇ ਆ ਵੈੜੇ। 3 ਥਣ ਹੈ? ਹਾਂਜੀ। ਠੀਕ ਹੈ, 1 ਥਣ ਜਿਹੜਾ ਉਹ ਨਹੀਂ ਚੱਲੂਗਾ, 3 ਸਹੀ ਚੇਪਾ ਸਹੀ ਹੁੰਦਾ? ਹਾਂਜੀ 3 ਬਾਈ ਸਹੀ ਆ। ਠੀਕ ਹੈ। ਸੋ ਦੱਸੋ ਇਹ ਪਹਿਲਣ ਵੈੜ ਹੈ, ਇਹਦੇ 3 ਥਣਾਂ ਤੋਂ ਚੇਪਾ ਸਹੀ ਆਉਂਦਾ, ਪੂਰੀ ਮਜ਼ਬੂਤ ਵੱਡੇ ਢਾਂਚੇ ਦੀ ਹੈ। 1 ਥਣ ਦੇ ਵਿੱਚੋਂ ਤੁਪਕਾ ਤਾਂ ਡਿੱਗਦਾ, ਪਰ ਉਹਦੇ 'ਚ ਇਹ ਲੱਗਦਾ ਵੀ ਨਾੜ ਬਣੀ ਵੀ ਹੁੰਦੀ ਹੈ, ਤੁਸੀਂ ਤਿਲ ਮੰਨ ਕੇ ਖਰੀਦੋਗੇ। ਬਾਕੀ ਬਾਈ ਸੀਮਨ ਵੈੜ ਦੇ ਬਹੁਤ ਟੌਪ ਦਾ ਲੱਗਾ। ਅੱਛਾ, ਚੰਗੇ ਫਾਰਮ 'ਤੇ ਪੂਰਾ ਰਿਕਾਰਡ ਮਿਲੂ ਵੈੜ ਦਾ। ਠੀਕ ਹੈ, ਜੇ ਤਾਂ ਬਾਈ ਚੁੱਲ ਹੁੰਦੀ ਤੁਹਾਨੂੰ ਪਤਾ ਬਈ ਮੁੱਲ ਹੀ ਨਹੀਂ ਵੈੜ ਦਾ। ਸਹੀ ਹੈ, ਪੂਰਾ ਬਈ ਰਿਕਾਰਡ ਮਿਲੂ, ਸੀਮਨ ਵੀ ਸਿਰੇ ਦਾ ਲੱਗਾ ਇਹਦੇ ਵੈੜ ਦੇ। ਠੀਕ ਹੈ। ਸੋ ਵੈਸੇ ਆਫ ਕੈਮਰਾ ਗੱਲਾਂ ਬਾਤਾਂ ਹੋ ਰਹੀਆਂ ਸੀ, ਕਿਉਂਕਿ ਜਿਹੜਾ ਫਾਰਮਰ AI ਕਰਾਉਂਦਾ ਜਦੋਂ ਅਸਰ ਵੱਛੀ ਦੀ, ਤਾਂ ਉਦੋਂ ਨਹੀਂ ਧਿਆਨ 'ਚ ਹੁੰਦਾ ਵੀ ਇਹਦੇ ਥਣ ਜਿਹੜੇ ਆ ਕੋਈ ਉਹਦੇ 'ਚ ਦਿੱਕਤ ਆ ਸਕਦੀ ਹੈ। ਸੀਮਨ ਟੌਪ ਦਾ ਲੱਗਾ ਹੋਇਆ, ਮੈਂ ਦੱਸਿਆ ਵੀ ਹੁਣੇ ਹੀ ਫਾਰਮ 'ਚੋਂ ਆਇਓ, ਤੁਸੀਂ ਇਹਨੂੰ ਦੇਖ ਵੀ ਸਕਦੇ ਹੋ, ਸਾਨੂੰ 2 ਰੱਸਿਆਂ ਨਾਲ ਬੰਨਣਾ ਪਿਆ ਕਿਉਂਕਿ ਖੁੱਲੀ ਫਿਰਦੀ ਆਈ ਹੈ, ਹਜੇ ਇਹ ਦਿਹਾੜੀ ਡੰਗ ਰਹੀ ਵੈੜ ਹੈ ਬਈ। ਬਰੀਡਿੰਗ 'ਤੇ ਕੰਮ ਕਰਨਾ ਤਾਂ ਤੁਸੀਂ ਇਹਦਾ ਹਵਾਨਾ ਦੇਖ ਲਓ, ਫਿਕਸ ਰੱਖੂਗੀ। ਰੇਟ ਇਹਦਾ ਵੀ ਨਹੀਂ ਕਿੰਨਾ ਬੋਲਿਆ ਸੀ ਆਪਾਂ? ਬਈ 85,000 ਦੀ ਯੈਸ ਨੋ ਦੇ ਦਾਂਗੇ ਆਪਾਂ। ਠੀਕ ਹੈ, 85,000 'ਚ ਦੋਸਤੋ ਇਹ ਤੁਹਾਨੂੰ ਪਹਿਲਾਂ ਵੈੜ ਮਿਲਣੀ ਹੈ, ਥਾਣੇ ਦੇ 3 ਹੀ ਚੱਲਣਗੇ। ਇਹ ਤੋਂ ਅੱਗੇ ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾਉਣੇ ਆ ਵੀ ਨੇ, ਇਹਦੀ ਕੀ ਡਿਟੇਲ ਆ ਬਾਈ? ਇਹ ਬਾਈ ਪਹਿਲਾ ਸੂਆ ਸੂਈ ਆ, ਕੱਲ ਸਵੇਰ ਸੂਈ ਆ ਤੇ ਮਗਰ ਮੱਛੀ ਆ, ਇਹ ਮੈਟ ਦੇ ਸੀਮਨ ਦੀ। ਠੀਕ ਹੈ, ਹਾਂਜੀ। ਕੱਲ ਹੀ ਸਵੇਰ ਹੀ ਸੂਈ ਆ? ਕੱਲ ਸਵੇਰ ਤੇ ਖੀਰੀ ਆ ਬਾਈ, ਹਲੇ ਦੰਦੋ ਦੰਦੋ ਖੀਰੀ ਆ? ਬਿਲਕੁਲ ਖੀਰੀ ਬਾਈ। ਠੀਕ ਹੈ, ਕੀ ਰੇਟ ਰਹਿਣਾ ਇਹਦਾ ਵੀ ਨੇ? ਰੇਟ ਬਾਈ ਇਹ 1,15 ਦੀ ਵੈੜ ਦੇ ਦਾਂਗੇ ਆਪਾਂ। ਠੀਕ ਹੈ, ਦੱਸੋ ਇਹਨਾਂ ਦੇ ਬੱਚੇ ਮੂਹਰੇ ਕਰਨ ਨਾਲ ਨਾ ਗਾਵਾਂ ਜਿਹੜੀਆਂ ਪਸਮ ਆਉਂਦੀਆਂ, ਤੇ ਉਹਦੇ ਕਰਕੇ ਕਈ ਵਾਰ ਤੁਪਕਾ ਥਣ ਦੇ ਵਿੱਚੋਂ ਡਿੱਗਦਾ ਦਿਸ ਸਕਦਾ ਹੁੰਦਾ, ਤੋ ਮੱਛੀਆਂ ਲਾਤੀਆਂ ਸੀ ਇਹ ਰੰਭਨ ਨਾ। ਦੰਦੋ ਕਨਫਰਮ ਖੀਰੀ, ਰੇਟ ਇਹਦਾ ਵੀ ਨੇ ਦੁਬਾਰਾ ਬੋਲਦੀ ਬਾਈ? ਇਹ 1,15 ਦੀ ਵੈੜ ਆਪਾਂ ਦੇ ਦਾਂਗੇ। ਠੀਕ ਹੈ, ਤੇ ਦੁੱਧ ਬਾਈ 25-12 ਵੈੜ ਪਾ ਦੂਗੀ। ਠੀਕ ਹੈ, ਹਲੇ ਜਿੱਦਾਂ ਤਾਜ਼ੀ ਸੂਈ ਆ ਭਲਾ ਭੁਲਾ ਵੀ ਆ ਵੈੜ ਦੇ ਆਰਡਰ ਤੇ, ਜਿੱਦਾਂ ਜਿੱਦਾਂ ਬਾਈ ਭਾਅ ਉਤਰੀ ਆਊਗੀ ਦੁੱਧੋਂ ਵਧੀ ਆਊਗੀ। ਠੀਕ ਹੈ, ਬਾਕੀ ਬਾਈ ਆਪਾਂ ਵੈੜੀਆਂ ਰੱਖੀ ਦੀਆਂ ਬੰਨ ਕੇ, ਤੇ ਫਾਰਮ 'ਚ ਇੱਕ ਗੱਲ ਇਹ ਹੁੰਦੀ ਵੀ ਉਹਦਾ ਆਪਦਾ ਚਾਰ ਹੁੰਦਾ ਆ, ਸਹੀ ਹੈ, ਖੁੱਲੀਆਂ ਫਿਰਦੀਆਂ ਉੱਥੇ ਬਾਈ 5-10 ਕਿਲੋ ਦੁੱਧ
ਉਦਾਂ ਹੀ ਟਾਪ ਮਰ ਜਾਂਦੀ ਆ। ਸਹੀ ਆ, 5-4 ਕਿਲੋ ਦਾ ਫਰਕ ਖੁੱਲੀ ਛੱਡਣ ਤੇ ਬੰਨ ਕੇ ਰੱਖਣ ਚ ਪੈ ਜਾਂਦਾ। 1,15,000 ਦੀ ਇਹ ਵੈਟ ਦੱਸੋ ਮਿਲੂਗੀ, ਮਿੰਟ ਦੀ ਬਾਈ, ਮਗਰ ਵੱਛੀ ਆ ਇਹਦੇ। ਠੀਕ ਹੈ, ਬੱਚਾ ਇਹਦੇ ਨਾਲ ਵੱਛੀ। ਸੋ ਇਹ ਦੱਸੋ ਇਹਦੇ ਨਾਲ ਵੱਛੀ ਨਾੜੂਆ ਨਾਲ ਹੈ, ਕਿਉਂਕਿ ਸੂਈ ਹਜੇ ਕੱਲ ਹੈਗਾ। ਇਹ ਤੋਂ ਅੱਗੇ ਜਿਹੜੀ ਵੈਟ ਹੈ ਜੇਰ ਦੀ ਬਾਈ, ਤਿੰਨਾਂ ਵੈਟੀਆਂ ਦੀ ਫੁੱਲ ਗਰੰਟੀ ਆ ਆਪਣੇ ਘਰੇ ਸੂਈਆਂ ਆ। ਠੀਕ ਹੈ, ਚੌਥੀ ਵੈਟ ਦੀ ਵੀ ਪੂਰੀ ਗਰੰਟੀ ਆ ਆਪਣੀ ਵੀ। ਠੀਕ ਹੈ, ਜਿਹੜੀ ਇਹ 3 ਨੰਬਰ ਤੇ ਹੁਣ ਗਾਂ ਦਿਖਾ ਰਹੇ ਆ ਬਾਈ, ਇਹ ਬਾਈ ਦੂਜਾ ਸੂਆ ਸੂਈ ਆ, ਪਿਓਰ 6 ਦੰਦ ਆ। ਠੀਕ ਹੈ, ਮਗਰ ਵੱਛੀ ਇਹਦੇ ਬਹੁਤ ਟੌਪ ਦੀ, ਅਲਾਪ ਦੇ ਸੈਕਸਲ ਸਿਮਨ ਦੀ ਵੱਛੀ ਆ। ਠੀਕ ਹੈ, ਤੇ ਆਪ ਡੈਨਮਾਰਕ ਦੇ ਚੱਲ 128 ਵੀ ਆ। ਕਿੰਨਾ ਚੋਗਿਆ ਨੂੰ ਸੂਈ ਨੂੰ? ਸੂਈ ਬਾਈ ਇਹ ਪਰਸੋਂ ਸੂਈ ਆ ਵੈਟ, ਪਰਸੋਂ ਹੀ ਸੂਈ ਆ, ਉਹ ਕੱਲ ਸੂਈ ਆ। ਠੀਕ ਹੈ, ਇਹਦਾ ਰੇਟ ਕੀ ਰਹਿਣਾ ਮੈਨੂੰ? ਇਹ ਬਾਈ ਬੈਡ ਆਪਾਂ 1,40 ਦੀ ਦੇ ਦਾਂਗੇ। 1,40 ਦੀ? ਹਾਂਜੀ, ਖੋਲੀ ਨੂੰ ਦੱਸੋ। 1,40,000 ਦੀ ਇਹ ਵੈਟ ਮਿਲੂਗੀ, ਪਰਸੋਂ ਹੀ ਸੂਈ ਆ, ਦੂਜਾ ਸੂਆ, 6 ਦੰਦ ਹੈ, ਚੰਗੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਦੰਦ ਜਿਹੜੇ ਉਹ ਵੀਡੀਓ ਦੇ ਵਿੱਚ ਦਿਖਾ ਹੀ ਦਿੰਦੇ ਆ ਤੁਹਾਨੂੰ, ਕਨਫਰਮ ਕੰਨੀ ਛਿੱਕ ਲਈ ਬਾਈ, ਕੱਢਦੀ ਆ ਹਲੇ। ਸਹੀ, ਛਿੱਕ ਵਾਲੀ ਵੀ ਹਜੇ ਚੱਕ ਹੀ ਰਹੀ, ਛੋਟੀ ਉਮਰ ਆ ਵੈਟ। ਦੁੱਧ ਬਾਈ ਫਾਰਮਰ ਕਹਿੰਦਾ ਵੀ 40 ਤੋਂ ਬਾਹਰ ਦੇਊਗੀ, ਪਰ ਆਪਾਂ 35 ਪਲੱਸ ਕਹਿ ਕੇ ਦੇਵਾਂਗੇ। ਠੀਕ ਹੈ, 20-22 ਕਿਲੋ ਬਾਈ ਬੋਲੀ ਹਜੇ ਰੈਡੀ ਆ ਇਹਦੇ ਥੱਲੇ। ਠੀਕ ਹੈ, ਸੋ 20-22 ਕਿਲੋ ਬੋਲੇ ਤੋਂ ਸ਼ੁਰੂਆਤ ਹੈ। 1,40,000 ਇਹਦਾ ਰੇਟ ਹੈ, ਸੂਆ ਇਹਦਾ ਦੂਜਾ। ਮਗਰ ਵੱਛੀ ਵੀ ਬਾਈ ਬਾਲੀ ਟੌਪ ਦੀ ਵੈਟ ਦੇ, ਵੱਛੀ ਦੱਸੋ ਵਾਕਈ ਦੇਖੋ ਨਗੀਨਾ ਹੀ ਆ ਵੱਛੀ ਤਾਂ। ਬਾਕੀ ਬਾਈ ਗਾਂ ਵੀ ਨਾ ਜਿੱਦਾਂ ਜਿੱਦਾਂ ਦੁੱਧ ਤੇ ਆਈ ਜਾਂਦੀ ਆ, ਆਪਣਾ ਰੰਗ ਰੂਪ ਵੱਖਰਾ ਹੀ ਦਿਖਾਉਂਦੀ ਆ ਰਹੀ ਆ। ਸੋ 20-22 ਕਿਲੋ ਬੋਲੇ ਤੋਂ ਸ਼ੁਰੂਆਤ ਹੈ, ਤੀਜਾ ਦਹਿਣ ਅੱਜ ਸੂਈ ਨੂੰ ਹੋਇਆ। 1,40,000 ਰੇਟ ਹੈ, ਚੰਗੀ ਵੱਛੀ ਨੂੰ ਇਹਨੇ ਜਨਮ ਦਿੱਤਾ। ਇਹ ਤੋਂ ਅੱਗੇ ਤੁਹਾਨੂੰ ਵੈਟ ਦਿਖਾਉਣੇ ਆ, ਬੜਾ ਸੋਹਣਾ ਢਾਂਚਾ, ਹਾਈਟ ਲੈਂਥ ਫੁੱਲ ਹੈ। ਵਿਨੇ ਇਹਦੀ ਕੀ ਡਿਟੇਲ ਹੈ? ਇਹ ਵੀ ਬਾਈ ਪਹਿਲਾ ਸੂਆ 2 ਲੈਂਦੇ ਆ ਮੂੰਹ ਹੁੰਦੇ। ਇਹਨੂੰ ਕਿੰਨੇ ਦਿਨ ਹੋ ਗਿਆ ਸੂਈ ਨੂੰ? ਇਹ ਵੀ ਬਾਈ ਪਰਸੋਂ ਸੂਈ ਆ ਵੈਟ। ਠੀਕ ਹੈ, ਹਾਂਜੀ, ਇਹਦਾ ਰੇਟ ਕੀ ਰਹਿਣਾ ਮੈਨੂੰ? ਇਹ ਬਾਈ ਯੈਸ ਨੂੰ ਆਪਾਂ 1,85 ਦੀ ਵੈਟ ਦੇ ਦਾਂਗੇ। ਖੋਲੀ ਇਹਨੂੰ, ਪਹਿਲਾਂ 2 ਦੰਦ, ਫੁੱਲ ਹਾਈਟ ਲੈਂਥ, ਮਜ਼ਬੂਤ ਲੱਤਾਂ ਦੀ, ਇਹ ਬਾਈ ਵਰਲਡ ਵਾਈਡ ਦੇ ਟੀਕੇ ਦੀ ਆ, ਮਿਲਰ ਪੀ ਦੀ। ਪੂਰੀ ਚੰਗੀ ਵੈਟ ਆ, ਇਹਨੂੰ ਕਹਿੰਦੇ ਅਸਰ ਆ ਜੀ ਆ। ਸੋ ਲੰਬਾਈ ਦੇਖੋ ਉੱਤੋਂ ਬਿਲਕੁਲ ਸਿੱਧੀ, ਹਵਾਨਾ ਬੜਾ ਚੰਗਾ। ਬਾਕੀ ਬਾਈ ਜਿਹੜੀ ਪਲੂਨ ਵੈਟ ਹੈ ਨਾ, ਜਿੱਦਾਂ ਜਿੱਦਾਂ ਦੁੱਧ ਤੇ ਆਈ ਜਾਊਗੀ ਉੱਦਾਂ ਉੱਦਾਂ ਇਹਨੂੰ ਰੱਖ ਦੇਣੀ ਆ, ਕਿਉਂਕਿ ਦੂਜੇ ਸੂਏ ਵੈਟ ਨੇ ਤਾਂ ਹੌਲੀ ਹੌਲੀ ਆਪਣਾ ਚੱਡਾ ਦਿਖਾਉਣਾ ਹੀ ਆ। ਸਹੀ, ਇਹ 15-20 ਦਿਨਾਂ ਬਾਅਦ ਬਾਈ ਪੂਰੀ ਰੱਖ ਦੇਣੀ ਵੈਸ਼ੀਆਂ ਨੇ, ਸੁਬਹ ਬੋਲੀ ਚੋ ਐਨ ਖਾਲੀ ਆ। ਠੀਕ ਹੈ, ਉਹ ਵੀਡੀਓ ਵੀ ਦੱਸੋ, ਮੈਂ 2-2.25 ਦੇ ਆਸ ਪਾਸ ਹੀ ਬਣਾ ਰਿਹਾ। ਦੇਖੋ ਹਾਈਟ ਲੈਂਥ ਵੈਟ ਦੀ, ਕੱਢਣੀ ਖੁੱਲਣੀ ਦੇਖ ਸਕਦੇ। ਬਿਨੇ ਫੇਰ ਉਧਰ ਨੂੰ ਲੈ ਜਾਏਗਾ, ਕੋਕਾ ਵੀ ਸੀ ਆ ਬਈ। 1,85,000 ਇਹਦਾ ਰੇਟ। ਬਾਕੀ ਬਾਈ ਜਿੱਦਾਂ ਭਲਾ ਭੁਲਾ ਸਾਫ਼ ਹੋਈਆਂ, ਆਰਡਰ ਦੇ ਨਾੜਾ ਵੀ ਦਿਖੇ ਨਾ, ਆਰਡਰ ਦੀ ਦੇਖ ਹੋਰ ਹੀ ਹੋ ਜਾਣੀ ਮੱਛੀ ਦੀ। ਸੋ 2 ਵਜੇ ਦੱਸੋ, 1:59 ਤੇ ਵੀਡੀਓ ਜਿਹੜੀ ਸ਼ੂਟ ਹੋ ਰਹੀ ਹੈ, ਤਾਂ ਉਸ ਹਿਸਾਬ ਤੇ ਹਵਾਨੇ ਦੇਖ ਲਿਓ। ਸੂਏ ਪਸ਼ੂ ਹੈ, ਸੁਬਹਾ ਬਿਲਕੁਲ ਖਾਲੀ ਬੋਲੇ ਤੋਂ ਕੀਤੀ ਹੋਈ ਹੈ, ਪਹਿਲਣ ਵੈਟ ਲੈ ਚੱਲ ਬਈ। ਵਰਲਡ ਵਾਈਡ ਦੇ ਸੀਮਨ ਦੀ ਆ ਬਈ ਆਪ। ਸੋ ਮਿਲਰ ਪੀ ਦੀ ਬਾਈ ਦੱਸਦਾ ਵੀ ਇਹ ਵੱਛੀ ਆਪ, ਮਗਰ ਬਾਈ ਬੱਚੇ ਵੈਟ ਨੇ ਬਹੁਤ ਟੌਪ ਦੇ ਪੁਣੇ, ਬੱਚਾ ਦਿੱਤਾ ਵੈਟ ਨੇ ਉੱਦਾਂ ਤੇ, ਪਰ ਬੱਚੇ ਦੀ ਬਾਈ ਹਾਈਟ ਦੇਖ ਲਓ ਕਿੱਥੇ ਤੱਕ ਜਾਂਦੀ ਆ। ਸਹੀ ਹੈ, ਬੱਚੇ ਗਾਏ ਨੇ ਟੌਪ ਦੇ ਪੁਣੇ ਪੁਣੇ ਆ, 2 ਦੰਦ ਆ ਮੂੰਹ। ਦੰਦ ਦੱਸੋ 2, ਕਨਫਰਮ ਕਰ ਲੈਂਦੇ ਆਪਾਂ। ਠੀਕ ਹੈ, ਇਹ ਤੋਂ ਅੱਗੇ ਜਿਹੜੀ ਵੱਛੀ ਵੀ ਨੇ, ਇਹ ਵੀ ਬਾਈ ਪਹਿਲਾ ਸੂਆ ਸੁਣੀ ਆ, ETT ਦੇ ਬੁੱਲ ਦੀ ਆਪ ਆ। ਇਹ ਗੱਬਣ ਹੈ ਜੀ? ਹਾਂਜੀ, ਗੱਬਣ ਆ ਬਾਈ। ਠੀਕ ਹੈ, ਇਹਦੇ ਅਰਮਾਡਰ ਬਾਈ ਸੈਕਸ ਸਿੰਬਲ ਲੱਗਾ ਆ ਵੈਟ ਦੇ। ਠੀਕ ਹੈ, ਇਹ ਦਿਨ ਕਿੰਨੇ ਕੁ ਲਊਗੀ ਅੰਦਾਜ਼ਾ? ਟਾਈਮ ਬਾਈ 15 ਦਿਨ ਲੈ ਜੂਗੀ ਵੈਟ। 15 ਦਿਨ ਹਜੇ ਲੈ ਜੂਗੀ? ਹਾਂਜੀ ਲੈ ਜਾਣੇ ਬੜੇ। ਠੀਕ ਹੈ, ਇਹਦਾ ਰੇਟ ਕੀ ਰਹਿਣਾ ਮੈਨੇ? ਇਹਦਾ ਬਾਈ
ਰੇਟ ਵੈਟ ਦਾ 2-20 ਕਰਦੇ ਆਪਾਂ, ਠੀਕ ਹੈ, ਬਾਕੀ ਮੌਕੇ ਤੇ ਬਈ ਕਰ ਲਾਂਗੇ ਘੱਟ ਵੱਧ, ਠੀਕ ਹੈ। 2,20,000 ਵੈਟ ਮਿਲੂਗੀ, ਹਜੇ ਦਿਨ ਪਏ ਆ ਸੂਨ ਦੇ ਵਿੱਚ। ਹਾਈਟ ਲੈਂਥ ਫੁੱਲ ਦੁੱਧ ਬਈ 35 ਪਲੱਸ ਹੱਸ ਕੇ ਪਾਊ, ਛੇ ਵਾਲਾ ਬਈ 40 ਕਿਲੋ ਵੀ ਚੋ ਸਕਦਾ ਥੱਲੇ ਦੇ। ਉਹ ਇਹ ਦੱਸੋ ETT ਬੁੱਲ ਜਿਹੜੇ ਹੁੰਦੇ ਆ ਇੰਪੋਰਟਡ, ਮੇਰੇ ਖਿਆਲ ਸਰਕਾਰੀ ਬੁੱਲ ਹੁੰਦੇ ETT ਹਨ? ਨਹੀਂ ਬਈ ਇਹ ਨਹੀਂ, ਆਪਾਂ ਨੂੰ ਪਤਾ ਪੂਰਾ ਰਿਕਾਰਡ ਮਿਲ ਜੂ ਫਾਰਮ ਤੋਂ, ਓਕੇ, ਹੈਗੀ ਇੰਪੋਰਟੈਂਟ ਹੀ ਆ ਬਈ ਮੱਛੀ, ਠੀਕ ਹੈ। ਅੱਗੋਂ ਕਰਕੇ ਬਿਨੇ ਮੋੜ ਇਹਨੂੰ। ਸੋ ਇਹ ਪਹਿਲਣ ਮੱਛੀ ਦੇਖਿਓ, ਇਹਦੀ ਬਿਊਟੀ, ਇਹਦਾ ਢਾਂਚਾ ਦੇਖੋ, ਜਦੋਂ ਇਹ ਰੱਸੇ ਤੇ ਗਿੱਝ ਜਾਂਦੀਆਂ ਫਿਰ ਇੱਦਾਂ ਹੋ ਜਾਂਦੀਆਂ ਜਿਵੇਂ ਹੁਣ ਇਹਨੂੰ ਜਿੱਥੇ ਮਰਜ਼ੀ ਠਾਲੋ, ਮੂਰ ਤਰਕੀ ਮੱਛੀ ਹੈ। ਤੇ ਜਿਹੜੀ ਪਹਿਲੇ ਨੰਬਰ ਤੇ ਆ ਉਹ 2-4 ਦਿਨ ਹੁਣ ਲਊਗੀ ਅਜੇ, ਕਿਉਂਕਿ ਜਦੋਂ ਬਾਈ ਉਹਨਾਂ ਕੋਲ ਆ ਜਾਂਦੇ ਪਸ਼ੂ ਜਾਂ ਕਿਸੇ ਵੀ ਫਾਰਮਰ ਕੋਲ ਆ ਜਾਊਗਾ, ਫਿਰ ਉਹ ਰੱਸੇ ਦਾ ਆਦੀ ਹੋ ਜਾਂਦਾ, ਫਿਰ ਨੀ ਦਿੱਕਤ ਕੋਈ ਆਉਂਦੀ। ਇਹ ਵੀ ਵੈਣ ਬਾਈ ਹਲੇ ਪਰਸੋਂ ਹੀ ਆਈ ਆ ਆਪਣੇ ਕੋਲ, ਠੀਕ ਹੈ, ਇਹ ਵੀ ਹਲੇ ਥੋੜਾ ਬਹੁਤਾ ਕਰਦੀ ਉੱਪਰ, ਕਿਉਂਕਿ ਇਹ ਵੀ ਬਾਈ ਖੁੱਲੀ ਫਿਰਦੀ ਸੀ ਉੱਥੇ, ਠੀਕ ਹੈ, ਬੰਦੇ ਦੇ ਕਰਕੇ ਥੋੜਾ ਬਹੁਤਾ ਉਹ ਕਰਦਾ ਹੀ ਆ। 2,20,000 ਰੇਟ ਹੈ, ਪਰ ਹੈ ਇੱਕ ਡਾਇਮੰਡ ਪੀਸ ਹੀ। ਬਹੁਤ ਸੋਹਣੀ ਵੈਟ ਤੁਸੀਂ ਦੇਖ ਰਹੇ ਹੋ ਸਕਰੀਨ ਉੱਤੇ, ਜਿਹਨੇ ਖਰੀਦਣੀ ਹੈ ਉਹਦਾ ਵੈਲਕਮ ਹੈ। ਬਾਕੀ ਜਿਹੜੇ ਭਰਾ, ਵੈਸੇ ਕਈ ਵਾਰ ਆਪਾਂ ਹਰੇਕ ਪਸ਼ੂ ਖਰੀਦਦਾ ਨਹੀਂ ਹੁੰਦਾ, ਨਾ ਜਗ੍ਹਾ ਹੀ ਇੰਨੀ ਹੁੰਦੀ ਹੈ ਵੀ ਆਪਾਂ ਬਹੁਤੇ ਪਸ਼ੂ ਰੱਖ ਲਈਏ, ਤਾਂ ਤੁਸੀਂ ਇਸ ਵੈਣ ਨੂੰ ਵੈਸੇ ਵੀ ਦੇਖ ਸਕਦੇ ਹੋ। ਹਵਾਨਾ ਫਿਕਸ ਰੱਖੂਗੀ, ਪਰ ਕਾਫੀ ਵੱਡਾ ਹਵਾਨਾ ਬਣਾਉਣਾ ਇਹਨੇ। ਇਹਦਾ ਰੇਟ 2,20,000 ਹੈ। ਕਨਫਰਮ 2 ਦੰਦ ਆ, ਦੱਸੋ ਇਹ ਥੋੜਾ ਧੱਕਾ ਪਸ਼ੂ ਕਰਦਾ ਜਦੋਂ, ਵੈਸੇ ਮੈਂ ਸਾਹਮਣੇ ਦੰਦੋਂ ਦੇਖ ਰਿਹਾ ਇਹਨੂੰ, ਠੀਕ ਹੈ ਬਿਨੇ, ਓਕੇ। ਸੋ ਇਹ 2 ਦੰਦ ਹੈ, ਇਹਤੋਂ ਬਿਨਾਂ 2 ਗਾਵਾਂ ਹੋਰ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਬਿਨੇ। ਸਾਹਮਣੇ ਜਿਹੜੀ ਵੈਟ ਬੱਦੀ ਵੀ ਹੈ, ਹਾਂਜੀ ਬਾਈ, ਇਹਦੀ ਕੀ ਡਿਟੇਲ ਹੈ? ਇਹ ਬਾਈ ਦੂਜਾ ਸੂਆ ਸੂਈ ਆ, 10 ਕਿਲੋ ਦੀ ਸੂਈ ਆ, ਠੀਕ ਹੈ। ਦੋ ਇਸ ਟਾਈਮ ਥੱਲੇ 18 ਕਿਲੋ ਹੋਊਗਾ, 17-18 ਕਿਲੋ, 16 ਕਿਲੋ ਕੋਈ ਵੀ ਬਾਈ ਮੰਨ ਕੇ ਲੈ ਸਕਦਾ ਵੈਟ। ਰੇਟ ਕੀ ਰਹੂਗਾ ਇਹਦਾ? ਰੇਟ ਬਾਈ ਇਹ ਵੈਟ ਆਪਾਂ 90,000 ਰੁਪਇਆ ਮੁੱਲ ਕਰਦੇ ਆ, ਠੀਕ ਹੈ, ਮਾਲ ਤਾਲ ਕਰਦਾਂਗੇ ਖੋਲੀ ਲਈ। ਸੋ ਦੋਸਤੋ ਰੇਟ 90,000 ਹੈ, ਪਰ ਇਹਦੇ ਚ ਗੁੰਜਾਇਸ਼ ਹੈਗੀ ਹੈ, ਕੁਛ ਮਾਨ ਤਾਨ ਹੋ ਜੂਗਾ। 16 ਕਿਲੋ ਦੁੱਧ ਮੰਨ ਕੇ ਲੈ ਲਓ, ਬਾਈ ਕਹਿੰਦਾ ਵੀ 17-18 ਕਿਲੋ ਹੋ ਸਕਦਾ ਇਸ ਟਾਈਮ ਜਿਹੜਾ ਹੋਊਗਾ, ਪਰ ਤੁਸੀਂ 16 ਦੇ ਹਿਸਾਬ ਤੇ ਸੌਦਾ ਕਰ ਲਿਓ, ਚੋਣਾ ਉਹ ਤੁਹਾਡੀ ਹਿੰਮਤ ਹੈ। ਡਿਮਾਂਡ 90,000 ਦੀ ਹੈ, ਪਰ ਇਹਦੇ ਚੋਂ ਮਾਨ ਤਾਨ ਹੋ ਜਾਣਾ। ਬੰਨਦੇ ਬਿਨੇ ਇਹਨੂੰ ਉੱਥੇ ਪਾਣੀ ਪੀਣ ਦੇ, ਬਾਕੀ ਬਾਈ ਨਵਾ ਕੇ ਧੁੱਪੇ ਬੰਨੀਆਂ ਹੋਈਆਂ, ਬਾਲਟੀ ਰੱਖ ਕੇ ਚਲੋ, ਮੋਟੀ ਤਾਰ ਪੂਰੀ ਮਿੱਠੀ ਵਾਲੀ ਆ, ਠੀਕ ਹੈ, 2 ਮਿੰਟਾਂ ਚ ਹੋਈ ਜਾਂਦੀ ਵੈਲ। ਸੋ ਇਹ 6 ਨੰਬਰ ਤੇ ਤੁਹਾਨੂੰ ਗਾਂ ਦਿਖਾ ਰਹੇ ਹਾਂ, ਇੱਕ ਲਾਸਟ ਉੱਤੇ ਹੋਰ ਗਾਂ ਦਿਖਾਉਣੇ ਆ। ਸੋ ਬਾਕੀ ਨਗ ਤੁਹਾਨੂੰ ਪਹਿਲਾਂ ਮੈਂ ਦਿਖਾ ਚੁੱਕਿਆ, ਜਿਹੜੀ ਇਹ ਗਾਂ ਦਿਖਾਉਣੀ ਇਹਦੇ ਅੱਗੇ ਲਾਸਟ ਉੱਤੇ, ਹਾਂਜੀ ਬਾਈ, ਕਿੰਨਵਾਂ ਸੂਆ ਸੁਣਦੀ ਇਹ? ਬਾਈ ਤੀਜਾ ਸੂਆ ਸੁਣਦੀ ਆ। ਕਿੰਨਾ ਚਿਰ ਲਊਗੀ ਇਹਦੇ? ਟਾਈਮ ਬਾਈ ਇਹਦਾ ਮੰਨ ਕੇ ਚੱਲੋ ਕਿ 10 ਕੁ ਦਿਨ ਵੈੜਦੇ ਪਏ ਆ, ਠੀਕ ਹੈ। ਇਹਦਾ ਰੇਟ ਕੀ ਰਹੂਗਾ ਬਿਨੀ? ਰੇਟ ਬਾਈ ਇਹਦਾ 85 ਕਰਦੇ ਆ, ਠੀਕ, 80 ਦੀ ਆਪਾਂ ਵੈੜ ਛੱਡ ਦਾਂਗੇ, ਲਿਆ। ਸੋ 80,000 ਦੀ ਦੱਸੋ ਇਹ ਤੀਜਾ ਸੂਆ ਸੂਨ ਦੀ ਕਾਂ ਮਿਲ ਜੂਗੀ ਤੁਹਾਨੂੰ, 10 ਦਿਨ ਹਜੇ ਲੈਂਦੀ ਹੈ ਦੁੱਧ ਬਈ। 25-30 ਦੇ ਵਿੱਚ ਵਿੱਚ ਪਾਦੂ ਵੈੜ, 25-30 ਦੇ ਵਿੱਚ ਵਿੱਚ ਬਾਈ ਕਹਿੰਦਾ ਦੁੱਧ ਪਾਦੂ। ਦੁੱਧ ਤੁਹਾਡੀ ਸੇਵਾ ਦਾ ਅਤੇ ਤੁਹਾਡੀ ਸਮਝ ਦਾ, ਤੁਸੀਂ ਕਿੰਨਾ ਚੋਲੋਂਗੇ। ਹਵਾਨਾ ਹਜੇ ਭਰੂਗੀ ਹੋਰ, ਢਾਂਚਾ ਗਾਂ ਦਾ ਦੇਖ ਲਓ, ਥਾਣ ਇਹਦਾ ਵੀ ਹੱਥੀ ਚੁਆਈ ਆ।
ਸੋ 80,000 ਦੀ ਤੁਹਾਨੂੰ ਇਹ ਗਾਂ ਬਾਈ ਕਹਿੰਦਾ ਦੇ ਦਿਆਂਗੇ, ਜਿਹਨੂੰ ਜੱਚਦੀ ਆ ਤਾਂ ਕੰਟੈਕਟ ਕਰ ਲਿਓ ਜੀ। ਮੈਂ ਹਰੇਕ ਵੀਡੀਓ 'ਚ ਹਰ ਵਾਰ ਇਹ ਗੱਲ ਕਰਦਾ ਹੁੰਦਾ ਵੀ ਸਾਡਾ ਕੰਮ ਵੀਡੀਓ 'ਚ ਤੁਹਾਨੂੰ ਪਸ਼ੂ ਦਿਖਾਉਣ ਦਾ, ਪਸ਼ੂ ਨੂੰ ਦੇਖਣਾ, ਪਾਸ ਕਰਨਾ, ਉਹਦੇ ਤੋਂ ਕਿੰਨਾ ਦੁੱਧ ਤੁਸੀਂ ਚੋ ਸਕਦੇ ਹੋ ਉਹ ਤੁਹਾਡੀ ਸਮਝ ਹੈ। ਚੰਗੀਆਂ ਗਾਵਾਂ ਸੋਹਣੇ ਢਾਂਚੇ ਦੀਆਂ ਦਿਖਾਈਆਂ, ਇਹ ਇੱਕ ਤਿਲ ਵਹਿੜ ਦਿਖਾਈ ਹੈ, ਦੱਸੋ ਸਟਰਕਚਰ 'ਚ ਕੋਈ ਕਮੀ ਨਹੀਂ, ਅਤੇ ਕਰਮ ਵਾਲੀ ਵੱਛੀ ਦੇ ਦੇ ਤਾਂ ਤੁਹਾਡੇ ਪੈਸੇ ਜਿਹੜੇ ਸਮਝ ਲਓ ਪੂਰੇ ਕਰਤੇ ਨੇ ਜਿੱਦਣ ਵੱਛੀ ਦੇਤੀ। ਇੱਦਾਂ ਦਾ ਇਹਦਾ ਢਾਂਚਾ, ਬਾਕੀ ਤੁਸੀਂ ਦੇਖ ਲਓ ਵੀ ਤੁਹਾਡੇ ਲਈ ਇਹ ਕਿੰਨਾ ਕੁ ਲਾਹੇਵੰਦ ਹੋ ਸਕਦੀ ਹੈ। ਅਤੇ ਇੱਧਰ ਵੀ ਵਹਿੜਾਂ ਬਹੁਤ ਸੋਹਣੀਆਂ ਖੜੀਆਂ ਸੀ, ਸੋ ਤਸੱਲੀ ਕਰਕੇ ਖਰੀਦਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।